हेलो गाइस, वेलकम टू द मैक्स ओवरसीज ऑनलाइन प्लेटफॉर्म। ਅੱਜ ਅਸੀਂ ਗੱਲ ਕਰ ਰਹੇ ਹਾਂ क्यू कार्ड नंबर 79 ਜਿਹੜਾ ਕਿ ਹੈਗਾ ਡਿਸਕ੍ਰਾਈਬ ਅ ਟਾਈਮ ਯੂ ਯੂਜ਼ ਯੂਰ ਸੈਲਫੋਨ ਸਮਾਰਟਫੋਨ ਟੂ ਡੂ ਸਮਥਿੰਗ ਇੰਪੋਰਟੈਂਟ। ਤੁਸੀਂ ਉਹ ਟਾਈਮ ਨੂੰ ਡਿਸਕ੍ਰਾਈਬ ਕਰਨਾ ਜਦੋਂ ਤੁਸੀਂ ਆਪਦਾ ਸੈਲਫੋਨ ਜਾਂ ਸਮਾਰਟਫੋਨ ਹੈ ਜਿਹੜਾ ਯੂਜ਼ ਕੀਤਾ ਕਿਸੇ ਇੰਪੋਰਟੈਂਟ ਥਿੰਗ ਦੇ ਲਈ। ਓਕੇ, ਸੋ ਮੂਵ ਕਰਦੇ ਹਾਂ ਫੋਲੋਅਪਸ ਤੇ। ਫਸਟ ਫੋਲੋਅਪ ਹੈਗਾ ਵਾਟ ਹੈਪਨਡ। ਓਕੇ, ਕੀ ਹੋਇਆ ਜਦੋਂ ਤੁਸੀਂ ਲਾਈਕ ਸਮਾਰਟਫੋਨ ਯੂਜ਼ ਕੀਤਾ ਆਪਣਾ। when it happened, ਕਦੋਂ ਹੋਇਆ। how important the cell phone and smartphone was, ਕਿ ਇੰਪੋਰਟੈਂਟ ਕਿਵੇਂ ਸੀਗਾ ਤੁਹਾਡਾ ਸਮਾਰਟਫੋਨ ਜਾਂ ਸੈਲਫੋਨ ਉੱਥੇ ਯੂਜ਼ ਕਰਨਾ। ਓਕੇ, ਐਂਡ ਐਕਸਪਲੇਨ ਹਾਊ ਯੂ ਫੈਲਟ ਅਬਾਊਟ ਦਾ ਐਕਸਪੀਰੀਅੰਸ। ਇੱਥੇ ਐਕਸਪਲੇਨ ਕਰਨਾ ਕਿ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਜਦੋਂ ਤੁਸੀਂ ਆਪਣਾ ਸਮਾਰਟਫੋਨ ਹੈ ਜਾਂ ਸੈਲਫੋਨ ਹੈ ਜੀ ਯੂਜ਼ ਕੀਤਾ। ਸੋ ਮੂਵ ਕਰਦੇ ਆਪਣੇ ਹਿੰਟਸ ਤੇ। ਓਕੇ ਜੀ, ਫਸਟ ਆਪਣਾ ਹੈਗਾ ਵਟ ਹੈਪਨਡ। ਓਕੇ, ਕੀ ਹੋਇਆ ਕਿ ਕਦੋਂ ਤੁਸੀਂ ਆਪਣਾ ਸਮਾਰਟਫੋਨ ਹੈ ਜਿਹੜਾ ਉਹ ਯੂਜ਼ ਕੀਤਾ। ਆਪਾਂ ਕਹਿ ਸਕਦੇ ਹਾਂ ਕਿ ਲਾਈਕ ਕੋਈ ਐਗਜ਼ਾਮ ਦੀ ਪ੍ਰੈਪਰੇਸ਼ਨ ਹੋ ਰਹੀ ਸੀ। ਓਕੇ, ਐਗਜ਼ਾਮ ਲਈ ਜਾਂ ਕੋਈ ਗਰੁੱਪ ਐਕਟੀਵਿਟੀ ਕਰਨੀ ਸੀਗੀ ਪਰਫਾਰਮ। ਓਕੇ, ਹੋਰ ਕੀ ਕਹਿ ਸਕਦੇ ਹਾਂ, ਬਹੁਤ ਸਾਰੇ ਆਈਡੀਆਜ਼ ਨੇ। ਲਾਈਕ ਮੈਂ ਕੋਈ ਜਿਵੇਂ ਕਿ ਆਪਾਂ ਇੱਥੇ ਮੈਂ ਕਿਊ ਕਾਰਡ ਬਣਾਇਆ ਹੋਇਆ ਕਿ ਮੈਂ ਕੁਝ ਪਰਚੇਜ਼ ਕਰਨਾ ਸੀਗਾ ਤੇ ਸਮਾਰਟਫੋਨ ਮੈਂ ਇਸ ਲਈ ਯੂਜ਼ ਕੀਤਾ ਕਿਉਂਕਿ ਮੈਂ ਉੱਥੋਂ ਦੇ ਲਾਈਕ ਵੀ ਉਹ ਪ੍ਰੋਡਕਟ ਦੇਖਣੀ ਸੀ। ਓਕੇ, ਟੂ ਵਿਊ or get information related product। okay ਜੀ, ਸੈਕੰਡ ਕਿਊ ਹੈਗਾ ਜੀ when। ਓਕੇ, ਇੱਥੇ ਹੁਣ ਆਪਾਂ ਟਾਈਮ ਦੱਸਣਾ ਕਿ ਕਦੋਂ ਯੂਜ਼ ਕੀਤਾ। ਓਕੇ, ਹੁਣ ਆਪਾਂ ਜਿਵੇਂ ਕਿ ਕਹਿ ਸਕਦੇ ਹਾਂ ਲਾਈਕ ਵੀ ਕਾਲਜ ਸਟਾਰਟ ਤੋਂ ਪਹਿਲਾਂ ਕਿਉਂਕਿ ਮੈਨੂੰ ਲੈਪਟਾਪ ਦੀ ਨੀਡ ਸੀਗੀ। ਓਕੇ, ਬਿਫੋਰ ਸਟਾਰਟ ਕਾਲਜ। ਓਕੇ ਜੀ, ਥਰਡ ਕਿਊ ਹੈਗਾ ਜੀ ਹਾਊ ਇੰਪੋਰਟੈਂਟ ਟੂ ਸੈਲਫੋਨ ਵਾਸ। ਇੰਪੋਰਟੈਂਟ ਕਿਉਂ ਸੀਗਾ ਕਿਉਂਕਿ ਲਾਈਕ ਵੀ ਜੇ ਮੈਂ ਸਮਾਰਟਫੋਨ ਆਪਦਾ ਯੂਜ਼ ਨਾ ਕੀਤਾ ਹੁੰਦਾ ਮੈਨੂੰ ਪ੍ਰੋਡਕਟ ਦੇ ਰਿਵਿਊਜ਼ ਬਾਰੇ ਜਾਂ ਕੁਝ ਉਹਦੀ ਚੀਜ਼ਾਂ ਬਾਰੇ ਪਤਾ ਹੀ ਨਹੀਂ ਲੱਗਣਾ ਸੀਗਾ। ਠੀਕ ਹੈ ਜੀ, ਫॉर ਗੈਟ ਮੋਰ ਇਨਫੋਰਮੇਸ਼ਨ। ਓਕੇ ਜੀ, ਸੋ ਫੋਰਥ ਐਂਡ ਲਾਸਟ ਵਨ ਆਪਣਾ ਕਿਉਂ ਹੈਗਾ ਜੀ ਕਿ ਆਪਣਾ ਐਕਸਪੀਰੀਅੰਸ ਦੱਸਣਾ। ਓਕੇ, ਐਕਸਪਲੇਨ ਹਾਊ ਯੂ ਫੈਲਟ ਅਬਾਊਟ ਇਟ। ਤੁਸੀਂ ਕਿਵੇਂ ਮਹਿਸੂਸ ਕੀਤਾ। ਓਕੇ, ਤੁਸੀਂ ਕਿਵੇਂ ਫੀਲ ਕੀਤਾ ਸੀਗਾ। ਆਪਾਂ ਲਿਖਦੇ ਕਿ ਓਵਰ ਲਾਈਕ ਆਪਾਂ ਕਹਿ ਦਾਂਗੇ ਕਿ ਓਵਰ ਦਾ ਮੂਨ ਵੈਨ ਆਈ ਸੌ ਮਾਈ ਫੇਵਰੇਟ, ਜਾਂ ਜਿਵੇਂ ਕਿ ਉੱਥੇ ਕੋਈ ਵੀ ਪ੍ਰੋਡਕਟ ਹੈ। ਠੀਕ ਹੈ ਜੀ, ਜਿਹੜਾ ਕਿ ਉਹਨਾਂ ਨੇ ਪਰਚੇਜ਼ ਕਰਨਾ ਹੈਗਾ ਔਨ ਆਫਰ। ਓਕੇ ਜੀ, ਇਹ ਸੀਗੇ ਆਪਣੇ ਹਿੰਟਸ। ਮੂਵ ਕਰਦੇ ਆਪਣੇ ਕਿਊ ਕਾਰਡ ਵੱਲ। ਓਕੇ, we are living in an era where every piece of information is readily available on our cell phones। ਕਹਿੰਦੇ ਅਸੀਂ ਇੱਕ ਇਹੋ ਜਿਹੇ ਐਰਾ ਦੇ ਵਿੱਚ ਰਹਿ ਰਹੇ ਹਾਂ। ਠੀਕ ਹੈ ਜੀ, ਜਿੱਥੇ ਕਿ ਹਰ ਟਾਈਪ ਦੀ ਇਨਫੋਰਮੇਸ਼ਨ ਆ ਜਿਹੜੀ ਆਪਾਂ ਨੂੰ ਆਪਣੇ ਸੈੱਲ ਫੋਨਸ ਤੇ ਅਵੇਲੇਬਲ ਹੈ ਜੀ। With the rapid advancement in technology, smartphone have indeed become an important tool। ਕਹਿੰਦੇ ਜੀ ਰੈਪਿਡ ਐਡਵਾਂਸਮੈਂਟ ਆਫ ਟੈਕਨੋਲੋਜੀ ਕਰਕੇ ਕਹਿੰਦੇ ਸਾਡੇ ਸਮਾਰਟਫੋਨ ਨੇ ਜਿਹੜੇ ਠੀਕ ਹੈ ਜੀ ਉਹ ਇੱਕ ਇੰਪੋਰਟੈਂਟ ਟੂਲ ਬਣ ਗਏ ਨੇ ਸਾਡੇ ਲਈ। So today I would like take this opportunity to talk about a time when I used my cell phone to search for important information। ਕਹਿੰਦੇ ਮੈਨੂੰ ਅੱਜ ਇੱਕ ਮੌਕਾ ਮਿਲਿਆ ਕਿ ਮੈਂ ਇਸ ਟਾਈਮ ਤੇ ਗੱਲ ਕਰਨਾ ਚਾਹੁੰਦੀ ਹਾਂ ਜਦੋਂ ਮੈਂ ਆਪਣਾ ਸੈੱਲ ਫੋਨ ਸੀਗਾ ਜੀ ਜਿਹੜਾ ਉਹ ਯੂਜ਼ ਕੀਤਾ ਕੋਈ ਇਨਫੋਰਮੇਸ਼ਨ ਨੂੰ ਸਰਚ ਕਰਨ ਦੇ ਲਈ। ਓਕੇ, ਆਈ ਸਰਚ ਫॉर ਇਨਫੋਰਮੇਸ਼ਨ ਲਾਸਟ ਈਅਰ ਇਨ ਅਕਤੂਬਰ। ਓਕੇ, ਹੁਣ ਆਪਾਂ ਕਹਿਤਾ ਜੀ ਉਹਨਾਂ ਨੇ ਆਪਾਂ ਨੂੰ ਕਿਉਂ ਪੁੱਛਿਆ ਸੀਗਾ ਕਿ ਕਦੋਂ ਟਾਈਮ। ਕਹਿੰਦੇ ਮੈਂ ਇੱਕ ਇਨਫੋਰਮੇਸ਼ਨ ਸਰਚ ਕੀਤੀ ਲਾਸਟ ਈਅਰ ਅਕਤੂਬਰ ਦੇ ਵਿੱਚ ਐਂਡ ਮੇਨਲੀ ਆਈ ਲੁੱਕਡ ਐਟ ਪ੍ਰੋਡਕਟ ਰਿਵਿਊ ਵੈਬਸਾਈਟ। ਕਹਿੰਦੇ ਮੈਂ ਮੇਨਲੀ ਹੀ ਕਹਿੰਦੇ ਮੈਂ ਇੱਕ ਪ੍ਰੋਡਕਟ ਲੈਣਾ ਸੀਗਾ। ਠੀਕ ਆ, ਉਹਦੇ ਲਈ ਕਹਿੰਦੇ ਮੈਂ ਇੱਕ ਪ੍ਰੋਡਕਟ ਰਿਵਿਊ ਵੈਬਸਾਈਟ ਤੇ ਸੀਗਾ ਜੀ ਸਰਚ ਕੀਤੀ। October is a month of the festive season in India and as much I was looking to buy a new laptop। ਕਹਿੰਦੇ ਅਕਤੂਬਰ ਮੰਥ ਦੇ ਵਿੱਚ ਠੀਕ ਹੈ ਜੀ ਫੈਸਟੀਵਲ ਹੁੰਦੇ ਨੇ ਉਹਨਾਂ ਦੇ ਕਰਕੇ ਬਹੁਤ ਸਾਰੇ ਆਫਰਸ ਲੱਗਦੇ ਨੇ। ਓਕੇ, ਉਹ ਵੈਬਸਾਈਟਸ ਤੇ I was looking to buy a new laptop। ਕਹਿੰਦੇ ਮੈਂ ਇੱਕ ਲੈਪਟਾਪ ਲੈਣਾ ਸੀਗਾ। I checked out sites like Flipkart, Amazon and to find deals, but instead they put me in
ਕੰਟਰਡਮ ਓਕੇ ਕਹਿੰਦੇ ਜੀ ਮੈਂ ਬਹੁਤ ਸਾਰੀਆਂ ਲਾਈਕ ਸਾਈਟਸ ਸੀਗੀਆਂ ਜਿਵੇਂ ਫਲਿੱਪਕਾਰਟ ਤੇ ਐਮਾਜ਼ੋਨ ਸੀਗੀਆਂ ਮਤਲਬ ਕਿ ਉਹਨਾਂ ਤੇ ਸਰਚ ਕੀਤਾ ਦੇ ਪੁੱਟ ਮੀ ਕਿਉਂਕਿ ਉਹਨਾਂ ਨੇ ਮੈਨੂੰ ਥੋੜਾ ਕਨਫਿਊਜ਼ਨ ਦੇ ਵਿੱਚ ਜੀ ਕਰਤਾ ਓਕੇ देयर वर ਸੋ ਮੈਨੀ ਮੈਕਬੁੱਕ ਮਾਡਲਸ ਮੇਕਿੰਗ ਇਟ ਹਾਰਡ ਟੂ ਸਿਲੈਕਟ ਵਨ ਓਕੇ ਇੱਥੇ ਬਹੁਤ ਸਾਰੇ ਮਾਡਲਸ ਸੀਗੇ ਠੀਕ ਹੈ ਜੀ ਜਿਨ੍ਹਾਂ ਦੇ ਵਿੱਚੋਂ ਮੈਨੂੰ ਬਹੁਤ ਡਿਫਿਕਲਟ ਹੋ ਗਿਆ ਸੀ ਕਿਸੇ ਇੱਕ ਨੂੰ ਚੂਜ਼ ਕਰਨਾ so I open another tab on my cell phone to browse PECMAG which is a great gadget review website to help me out okay ਕਹਿੰਦੇ ਮੈਂ ਇੱਕ ਓਪਨ ਕੀਤੀ ਵੈਬਸਾਈਟ ਹੈ ਜਿਹੜੀ ਮੇਰੀ ਸੈੱਲ ਫੋਨ ਦੇ ਬਰਾਊਜ਼ਰ ਤੇ ਜਿਹਦਾ ਨਾਮ ਹੈਗਾ ਜੀ PECMAG which is ਇਹ ਕਹਿੰਦੇ ਬਹੁਤ ਜ਼ਿਆਦਾ ਗ੍ਰੇਟ ਗੈਜਟ ਰਿਵਿਊ ਦੀ ਵੈਬਸਾਈਟ ਆ ਜਿਹਨੇ ਕਿ ਮੈਨੂੰ ਹੈਲਪ ਕੀਤਾ okay next one ਹੈਗਾ ਜੀ my old laptop screen was broken and I had to work emergency ਕਿ ਜਿਹੜਾ ਕਹਿੰਦੇ ਮੇਰਾ ओल्ड लैपटॉप ਸੀਗਾ ਉਹਦੀ ਸਕਰੀਨ ਸੀਗੀ ਜਿਹੜੀ ਉਹ ਖਰਾਬ ਹੋ ਸੀਗੀ ਜਿਹਦਾ ਕਰਕੇ ਮੈਨੂੰ ਐਮਰਜੈਂਸੀ ਸੀਗੀ ਓਕੇ देयरफॉर आई नीडेड टू सर्च फॉर अ न्यू वन ਕਹਿੰਦੇ ਇਹਦਾ ਕਰਕੇ ਮੈਨੂੰ ਜ਼ਰੂਰਤ ਪਈ ਕਿ ਮੈਂ ਨਵੇਂ ਲੈਪਟਾਪ ਲਈ ਸਰਚ ਕੀਤਾ since I could not access the internet without a laptop my smartphone somehow put me at ease ਓਕੇ ਠੀਕ ਹੈ ਜੀ ਕਹਿੰਦੇ ਮੈਂ ਐਕਸੈਸ ਦੇ ਵਿੱਚ ਨਹੀਂ ਸੀਗਾ ਇੰਟਰਨੈਟ ਠੀਕ ਹੈ ਜੀ ਲੈਪਟਾਪ ਤੋਂ ਬਿਨਾ ਮੇਰਾ ਸਮਾਰਟਫੋਨ ਸੀਗਾ ਜਿਹੜਾ ਕਹਿੰਦੇ ਵੀ ਉਹ ਇੰਨਾ ਏਜ਼ ਨਹੀਂ ਸੀਗਾ ਲਾਈਕ ਉਹ ਉਨੀਆਂ ਚੀਜ਼ਾਂ ਉੱਤੇ ਹੈਂਡਲ ਨਹੀਂ ਹੁੰਦੀਆਂ ਸੀ ਮੇਰੇ ਤੋਂ ਆਈ ਹੈਡ ਅ ਬੋਥ ਈ-ਕਮਰਸ ਐਪਸ ਇੰਸਟਾਲ ਇਨ ਮਾਈ ਫੋਨ ਕਹਿੰਦੇ ਮੇਰੇ ਕੋਲ ਈ-ਕਮਰਸ ਐਪਸ ਸੀਗੀਆਂ ਜਿਹੜੀਆਂ ਇੰਸਟਾਲ ਕੀਤੀਆਂ ਹੋਈਆਂ ਸੀ ਮੇਰੇ ਫੋਨ ਦੇ ਵਿੱਚ ਐਂਡ ਆਈ ਆਰਡਰ ਦਾ ਲੈਪਟਾਪ ਵਿਦ ਸ਼ੈਡਿਊਲਡ ਡਿਲੀਵਰੀ ਇਨ 24 ਆਵਰਸ ਕਹਿੰਦੇ ਮੈਂ ਆਰਡਰ ਕੀਤਾ ਕਿਉਂਕਿ ਮੈਨੂੰ ਐਮਰਜੈਂਸੀ ਦੇ ਵਿੱਚ ਚਾਹੀਦਾ ਸੀਗਾ ਸੋ ਮੈਂ ਫਾਸਟੈਸਟ ਡਿਲੀਵਰੀ ਦੇ ਨਾਲ 24 ਆਵਰਸ ਦੇ ਵਿੱਚ ਜਿਹੜੀ ਡਿਲੀਵਰੀ ਹੋਵੇ ਉਹਨੂੰ ਚੂਜ਼ ਕੀਤਾ I never gave a thought that a smartphone could be so useful in situation like these ਕਹਿੰਦੇ ਮੈਂ I gave a thought ਕਹਿੰਦੇ ਮੈਨੂੰ ਸਮਾਰਟਫੋਨ ਹੈ ਜਿਹੜਾ ਇਹ ਆਪਾਂ ਨੂੰ ਕਰ ਸਕਦਾ ਕਿ ਯੂਜ਼ਫੁਲ ਹੋ ਸਕਦਾ ਇਨ੍ਹਾਂ ਸਿਚੁਏਸ਼ਨਸ ਦੇ ਵਿੱਚ ਓਕੇ people may now find the information they need at any time of the day or night thanks to cell phones ਕਹਿੰਦੇ ਲੋਕ ਨੇ ਕਹਿੰਦੇ ਕਦੋਂ ਵੀ ਇਨਫੋਰਮੇਸ਼ਨ ਨੂੰ ਅਸੀਂ ਗੈਟ ਕਰ ਸਕਦੇ ਨੇ ਠੀਕ ਹੈ ਕਦੋਂ ਵੀ ਕਿਸੇ ਟਾਈਮ ਵੀ ਦਿਨ ਹੋਵੇ ਜਾਂ ਰਾਤ ਹੋਵੇ ਥੈਂਕਸ ਟੂ ਕਿਸ ਦਾ ਕਰਕੇ ਸੈੱਲ ਫੋਨਸ ਦਾ ਕਰਕੇ ਓਕੇ these searches are frequently for goods and service that users are interested in okay ਇਹ ਜਿਹੜੀਆਂ ਸਰਚਸ ਨੇ ਠੀਕ ਹੈ frequently goods ਤੇ ਸਰਵਿਸ ਨੇ that are users ਸੀਗੇ ਨੇ ਜਿਹੜੇ ਇੰਟਰਸਟਡ ਨੇ ਠੀਕ ਆ ਇਹਦੇ ਵਿੱਚ ਬਿਫੋਰ ਸਮਾਰਟਫੋਨਸ ਪੀਪਲ ਲਾਈਕ ਮੀ ਹੈਡ ਟੂ ਫਿਜ਼ੀਕਲੀ ਵਿਜ਼ਿਟ ਦਾ ਸਟੋਰ ਕਹਿੰਦੇ ਸਮਾਰਟਫੋਨ ਤੋਂ ਪਹਿਲਾਂ ਲੋਕ ਫਿਜ਼ੀਕਲੀ ਕਹਿੰਦੇ ਵਿਜ਼ਿਟ ਕਰਦੇ ਸੀ ਸਟੋਰਸ ਦੇ ਵਿੱਚ ਸਪੀਕ ਵਿਦ ਦਾ ਸੇਲਸ ਪਰਸਨ ਐਂਡ ਟਰਸਟ देयर ਸੇਲ ਪਰਸਨਸ ਜਜਮੈਂਟ ਇਨ ਆਰਡਰ ਟੂ ਮੇਕ ਅ ਪਰਚੇਜ਼ ਕਹਿੰਦੇ ਉਹ ਮਤਲਬ ਉਹਨਾਂ ਨੇ ਜਿਹੜੇ ਸੇਲਸ ਪਰਸਨ ਹੁੰਦੇ ਆ ਠੀਕ ਆ ਉਹਨਾਂ ਨੂੰ ਉਹ ਕਹਿੰਦੇ ਉਹਨਾਂ ਤੇ ਉਹ ਟਰਸਟ ਕਰਦੇ ਕਿਉਂਕਿ ਉਹਨਾਂ ਦੇ ਥਰੂ ਹੀ ਉਹ ਚੀਜ਼ ਜਿਹੜੇ ਪ੍ਰੋਡਕਟ ਸੀਗੇ ਉਹ ਪਰਚੇਜ਼ ਕਰ ਸਕਦੇ ਸੀ ਓਕੇ ਸੋ ਇਹ ਆਪਣਾ ਕਿਊ ਕਾਰਡ ਸੀਗਾ ਮੂਵ ਕਰਦੇ ਆ ਫੋਲੋਅਪਸ ਦੇ ਵੱਲ ਓਕੇ ਜੀ ਫਸਟ ਵਨ ਹੈਗਾ ਜੀ ਵਟ ਡੂ ਯੂ ਯੂਜ਼ਲੀ ਡੂ ਵਿਦ ਅ ਸੈੱਲ ਫੋਨ ਤੁਸੀਂ ਯੂਜ਼ਲੀ ਕਹਿੰਦੇ ਸੈੱਲ ਫੋਨਸ ਦੇ ਨਾਲ ਕੀ ਕਰਦੇ ਹੋ ਓਕੇ ਆਨਸਰ ਹੈ ਜੀ ਇਨ ਐਡੀਸ਼ਨ ਟੂ ਕੰਟੈਕਟਿੰਗ ਐਂਡ ਟੈਕਸਟਿੰਗ ਮਾਈ ਬਡੀਜ਼ ਕਹਿੰਦੇ ਇਸ ਤੋਂ ਕੰਟੈਕਟਿੰਗ ਤੇ ਟੈਕਸਟਿੰਗ ਤੋਂ ਇਲਾਵਾ ਆਈ ਯੂਜ਼ ਮਾਈ ਸਮਾਰਟਫੋਨ ਫॉर ਅ ਵੈਰਾਈਟੀ ਆਫ ਅਦਰ ਥਿੰਗਸ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਲਈ ਮੈਂ ਆਪਣਾ ਸਮਾਰਟਫੋਨ ਯੂਜ਼ ਕਰਦੀ ਹਾਂ I use to navigate around cities ठीक है जी watch YouTube videos listen to music on Spotify and write reviews about the best lawyers in my city apart from this I use it to photography as well as ਕਹਿੰਦੇ ਮੈਂ ਨੈਵੀਗੇਟ ਕਰਦੀ ਹਾਂ ਜਦੋਂ ਮੈਂ ਕਿਸੇ ਨਵੀਂ ਪਲੇਸ ਤੇ ਜਾਣਾ ਠੀਕ ਆ ਜੀ ਇੱਕ ਮੈਪ ਇਹਦੇ ਵਿੱਚ ਫੋਨ ਦੇ ਵਿੱਚ ਮੈਂ ਯੂਜ਼ ਕਰਦੀ ਹਾਂ ਮੈਂ YouTube ਤੇ ਵੀਡੀਓਜ਼ ਦੇਖਦੀ ਹਾਂ ਮਿਊਜ਼ਿਕ ਸੁਣਦੀ ਹਾਂ ਓਕੇ ਤੇ ਕੁਝ ਬਹੁਤ ਸਾਰੇ ਰਾਈਟ ਤੇ ਰਿਵਿਊਜ਼ ਲਿਖਦੀ ਹਾਂ ਓਕੇ ਅਪਾਰਟ ਫਰੋਮ ਦਿਸ ਆਈ ਯੂਜ਼ਡ ਫੋਟੋਗ੍ਰਾਫੀ ਲਈ ਵੀ ਮੈਂ ਫੋਨ ਨੂੰ ਯੂਜ਼ ਕਰਦੀ ਹਾਂ ਓਕੇ ਜੀ ਸੈਕੰਡ ਵਨ ਹੈਗਾ ਜੀ ਵਟ ਆਰ ਦਾ ਡਿਫਰੈਂਸ ਬਿਟਵੀਨ ਯੰਗ ਪੀਪਲ ਐਂਡ ਓਲਡ ਪੀਪਲ ਵੈਨ ਯੂਜ਼ਿੰਗ ਆ ਸੈੱਲ ਫੋਨ ਓਕੇ ਡਿਫਰੈਂਸ ਦੱਸਣਾ ਜੀ ਕਹਿੰਦੇ ਜਦੋਂ ਕਿ ਯੰਗ ਪੀਪਲ ਤੇ ਓਲਡ ਪੀਪਲ ਨੇ ਫੋਨ ਯੂਜ਼ ਕਰਦੇ ਨੇ ਆਨਸਰ ਹੈਗਾ ਜੀ ਯੰਗਸਟਰ ਆਰ ਬੋਰਨ ਵਿਦ ਅ ਮੋਬਾਈਲ ਡਿਵਾਈਸ ਇਨ देयर ਹੈਂਡਸ ਕਹਿੰਦੇ ਯੰਗਸਟਰ ਨੇ ਜੀ ਉਹਨਾਂ ਦਾ ਬਰਥ ਹੀ ਬੋਰਨ ਹੀ ਉਦੋਂ ਹੋਇਆ ਕਿ ਉਹਨਾਂ ਦੇ ਹੱਥਾਂ ਵਿੱਚ ਮੋਬਾਈਲ ਸੀਗਾ so they would use their cell phone in a variety of ways ਬਹੁਤ ਸਾਰੇ ways ਦੇ ਨਾਲ ਉਹ use ਕਰਦੇ ਆ including internet browsing gaming utilizing the GPS and of course making phone calls okay ਉਹ phone calls ਦੇ ਲਈ ਠੀਕ ਆ videos ਦੇ ਲਈ games ਦੇ ਲਈ phone ਨੂੰ use ਕਰਦੇ ਆ however the majority of elderly people only make phone calls on the cell phone on their cell phones ਕਹਿੰਦੇ ਇਸ ਤੋਂ ਇਲਾਵਾ ਕਹਿੰਦੇ ਜਿਹੜੇ ਐਲਡਰੀ ਪੀਪਲ ਨੇ ਠੀਕ ਆ ਜੀ ਉਹ ਸਿਰਫ ਫੋਨ ਕਾਲਸ ਦੇ ਲਈ ਹੀ ਸੈੱਲ ਫੋਨਸ ਨੂੰ ਯੂਜ਼ ਕਰਦੇ ਆ ਸੋ ਨੈਕਸਟ ਕੁਐਸਚਨ ਹੈਗਾ ਜੀ ਆਪਣਾ which one is more important using a cell phone make phone calls or read message ਕਹਿੰਦੇ ਕਿ ਕਿਹੜਾ ਜ਼ਿਆਦਾ ਇੰਪੋਰਟੈਂਟ ਆ ਜਦੋਂ ਆਪਾਂ ਸੈੱਲ ਫੋਨ ਯੂਜ਼ ਕਰਦੇ ਆ ਫੋਨ ਕਾਲਸ ਕਰਨਾ ਜਾਂ ਰੀਡ ਕਰਨਾ ਮੈਸੇਜ ਨੂੰ ਓਕੇ ਆਨਸਰ ਹੈਗਾ ਜੀ ਆਈ ਬਲੀਵ ਐਕਚੁਅਲੀ ਬੋਇਲਸ ਡਾਊਨ ਟੂ ਇੰਡੀਵਿਜੂਅਲ ਚੋਇਸ ਕਹਿੰਦੇ ਇਹ ਇੱਕ ਡਿਪੈਂਡ ਕਰਦਾ ਉਹਨਾਂ ਦੀ ਚੋਇਸ ਦੀ ਓਕੇ ਵਾਈਲ ਸਮ ਪੀਪਲ ਪ੍ਰੈਫਰ ਕਾਲਿੰਗ ਅਦਰ ਪੀਪਲ ਪ੍ਰੈਫਰ ਚੈਟਿੰਗ ਕਹਿੰਦੇ ਕੁਝ ਲੋਕ ਤਾਂ ਪ੍ਰੈਫਰ ਕਰਦੇ ਆ ਕਾਲਿੰਗ ਕਰਨਾ
दूसरे कहते चैटिंग करना पसंद करते विच फॉर दैम इंटेल सैंडिंग एंड रिसीव मैसेज जिहड़ी कि उन्होंने इंटेल करता जी मैसेज सेंड ते रिसीव करने दे विच ओके नैक्सट हैगा जी अपना डू यू थिंक देयर शुड बी अ लॉ टू स्टॉप पीपल फ्रॉम मेकिंग अ फोन कॉल्स इन अ पब्लिक प्लेस कहते ये कि तुसीं सोचदे हो ये चाहिदा गा कि लोकां नूं जिहड़े फोन कॉल्स ने वो पब्लिक प्लेस ते नहीं करने चाहिए ओके मेकिंग फोन कॉल्स इन अ पब्लिक दे विच फ्रैंकली ओके आंसर हैगा जी फ्रैंकली स्पीकिंग कहते मैं दस दी आई सी अ फोन कॉल पुट ऑन द लाउड स्पीकर एज अ फॉर्म ऑफ अ नॉइज पोल्यूशन दैट सीरियसली अंडरमाइनस द एबिलिटी टू फोकस एंड पे अटेंशन कहते फोन कॉल्स ने जो आप लाउड स्पीकर ते पुट करते हैं कि फॉर्म ऑफ नॉइज पोल्यूशन का एक फॉर्म बनती है ओके जी However, there can be an instance when making calls in important, especially in an emergency. Okay, कहते इस तो कहते ਆਪਾਂ ਇਹ ਕਹਿ ਸਕਦੇ ਹਾਂ ਕਿ ਫੋਨ ਕਾਲਸ ਜਦੋਂ ਆਪਾਂ ਕਰਨੀਆਂ ਨੇ ਲਾਈਕ ਉਹ ਜਦੋਂ ਬਹੁਤ ਹੀ ਇੰਪੋਰਟੈਂਟ ਹੋਣ ਓਕੇ especially in an emergency case ਦੇ ਵਿੱਚ so a way forward could be to encourage individuals to put their phones down in a public place instead of an ਆਊਟਰਾਈਟ ਬੈਨ ਕਹਿੰਦੇ ਮਤਲਬ ਕਿ ਲੋਕਾਂ ਨੂੰ ਇਹ ਇਨਕਰੇਜ ਕਰਨਾ ਚਾਹੀਦਾ ਇੰਡੀਵਿਜੂਅਲਸ ਨੂੰ ਕਿ ਫੋਨ ਕਾਲਸ ਦੀ ਜਦੋਂ ਐਮਰਜੈਂਸੀ ਦੇ ਵਿੱਚ ਜ਼ਰੂਰਤ ਆ ਤੁਸੀਂ ਉਦੋਂ ਹੀ ਯੂਜ਼ ਕਰੋ ਠੀਕ ਆ ਜੀ ਨਾ ਕਿ ਉਹਨੂੰ ਆਊਟਰਾਈਟ ਵਿੱਚ ਉਹਨੂੰ ਪੂਰੀ ਤਰ੍ਹਾਂ ਬੈਨ ਕਰ ਦਿਓ ਓਕੇ ਇਹ ਆਪਣੇ ਫੋਲੋ ਅਪਸ ਸੀਗੇ ਸੋ ਥੈਂਕਸ ਫॉर ਵਾਚਿੰਗ